सत श्री अकाल दोस्तों, पंजाब वैदर न्यूज़ यूट्यूब चैनल में तुहाडा सारयां दा स्वागत है जी। गल करांगे 11 जून दीआं सूबे पंजाब दीआं खबरां बारे। पहली खबर दोस्तों, कोरोना वायरस ने खोलियां अखां, पंजाब सरकार दा वड्डा फैसला। कोरोना वायरस ने सेहत प्रबंधां दीआं पोलां खोल के रख दित्तियां हन। हस्पतालां ते डाक्टरां दी घाट ने सरकार दीआं वी अखां खोलियां हन। इस लई पंजाब सरकार ने वड्डा फैसला लिया है। इस मुताबिक पंजाब सरकार राज विच 4 नवें सरकारी मैडिकल कॉलेज खोलेगी। मैडिकल सिक्ख्या ते खोज मंत्री ओपी सोनी ने बुधवार नूं इस संबंध विच जानकारी दित्ती। उन्हां कहा कि पंजाब सरकार 1500 करोड़ रुपए की लागत नाल राज विच 4 नवें मैडिकल कॉलेज खोलेगी। डॉक्टर बी आर अंबेदकर स्टेट मैडिकल साइंस की 4 दीवारी का नींह पत्थर रखने तो बाद मंत्री ने कहा कि यह कॉलेज मोहाली, हुशियारपुर, कपूरथला ते मलेरकोटला खुलणगे। उन्हां कहा कि पंजाब विच डॉक्टरों की घाट नहीं आउण दित्ती जाएगी, क्योंकि हर साल मैडिकल कॉलेज तो 500 डॉक्टर पास होया करनगे। कॉलेजों लई जमीन उपलब्ध करवाई गई। मंत्री ने दस्या कि इस समय पंजाब दे मैडिकल कॉलेजों विच MBBS दीआं लगभग 1400 सीटां हन, जो कॉलेजों दे खुलण नाल 500 होर वध जाणगीआं। उन्हां कहा कि सारे कॉलेजों लई जमीन उपलब्ध करवाई गई है, पर डॉक्टर बी आर अंबेदकर स्टेट इंस्टीट्यूट ऑफ मैडिकल साइंस दे मोहाली विच पहलां चालू होण दी उम्मीद है, क्योंकि इस मैडिकल कॉलेज नाल जुड़न लई मौजूदा 300 बिस्तरियां वाले हस्पताल दा विस्तार करन दी जरूरत है। मंत्री ने कहा कि लगभग 80% अध्यापकों की मोहाली के मैडिकल कॉलेजों लई भर्ती की जा चुकी है, तो पैरा मैडिकल और होर सहायता अमले की भर्ती लई प्रक्रिया जारी है। इस दे नाल ही उन्हां कहा कि मैडिकल कॉलेज की इमारत जिसकी उसारी जल्द शुरू होगी, द अकादमिक ब्लाक, 4 लैक्चर थिएटर, प्रयोगशाला, होस्टल, फैकल्टी निवास, लाइब्रेरी, ऑडिटोरियम ते कम्युनिटी सेंटर होणगे। अगली खबर दोस्तों, 3 मैंबरी कमेटी ने पंजाब कांग्रेस के काटोकलेश बारे हाईकमान नूं सौंपी रिपोर्ट। पंजाब कांग्रेस के काटोकलेश नूं खत्म करने लई बनाई गई 3 मैंबरी कमेटी वल्लों पार्टी की प्रधान सोनिया गांधी नूं रिपोर्ट सौंप दित्ती गई है। कांग्रेस विच चल रही खाना जंगी नूं ठल्लण लई हाईकमान वल्लों सीनियर आगू हरीश रावत, मल्लिकार्जुन खड़गे ते JP अग्रवाल की 3 मैंबरी कमेटी बनाई गई है, जिस वल्लों इस सारे मामले की रिपोर्ट कांग्रेस प्रधान सोनिया गांधी नूं सौंप दित्ती गई है। इस तों पहलां इस गल दे क्यास लाए जा रहे सन कि खड़गे कमेटी की रिपोर्ट जमा होने च अजे देरी हो सकती है। इस रिपोर्ट नूं लैके पंजाब विच चर्चावां दा बाजार गर्म रहा। अगली खबर दोस्तों, सचखंड श्री हरिमंदर साहब के ग्रंथी ज्ञानी मान सिंह वल्लों अस्तीफा। सचखंड श्री हरिमंदर साहब के ग्रंथी ज्ञानी मान सिंह वल्लों अहुदे तों अस्तीफा दे दिता गया है। इस तों पहलां ज्ञानी मान सिंह कई दिनां दी छुट्टी ते सन। सूत्रां मुताबक उन्हां श्रोमणी कमेटी प्रधान नूं भेजे अस्तीफे का कारण सेहत ठीक ना होना दस्या है। श्रोमणी कमेटी प्रधान बीबी जगीर कौर वल्लों अस्तीफा प्रवान कर लिया गया है। अगली खबर दोस्तों, किसानां दे दो टुक जवाब मगरों ठंडे पए खेतीबाड़ी मंत्री तोमर, बोले सरकार गलबात लई तैयार। खेतीबाड़ी मंत्री नरेंद्र तोमर ने कुछ दिन पहलां कहा सी कि खेती कानूनां नूं छड्ड किसान कोई भी गल सरकार नाल कर सकदे हन। इस उपर किसानां ने दो टुक जवाब दिंदिआं कहा सी कि हुण गलबात हाल चाल पुछण नहीं सगों कानून रद्द करवाउण बारे ही होवेगी। इस मगरों खेती मंत्री थोड़े ठंडे पए नजर आ रहे हन। हुण तोमर ने कहा है कि ਉਹ ਕਿਸਾਨਾਂ ਨਾਲ ਗੱਲਬਾਤ ਕਰਨ ਲਈ ਤਿਆਰ ਹਨ, ਬਸ਼ਰਤੇ ਉਹ ਖੇਤੀਬਾੜੀ ਸੁਧਾਰ ਕਾਨੂੰਨਾਂ ਬਾਰੇ ਆਪਣੇ ਕੋਈ ਖਾਸ ਤਰਕਪੂਰਨ ਇਤਰਾਜ਼ ਪ੍ਰਗਟਾਉਣ। ਤੋਮਰ ਨੇ ਕਿਹਾ ਕਿ ਸਰਕਾਰ ਅੰਦੋਲਨ ਕਰ ਰਹੇ ਕਿਸਾਨਾਂ ਦਾ ਸਨਮਾਨ ਕਰਦੀ ਹੈ, ਜਿਸ ਕਰਕੇ ਉਹਨਾਂ ਨਾਲ 11 ਗੇੜ ਦੀ ਮੀਟਿੰਗ ਕੀਤੀ ਗਈ। ਉਧਰ ਕਾਂਗਰਸ ਨੇ ਇਸ ਟਿੱਪਣੀ 'ਤੇ ਵੀ ਖੇਤੀਬਾੜੀ ਮੰਤਰੀ ਨੂੰ ਘੇਰਿਆ। ਕਾਂਗਰਸ ਨੇ ਇਸ ਨੂੰ ਸੰਵੇਦਨਹੀਨ ਕਰਾਰ ਦਿੰਦਿਆਂ ਖੇਤੀਬਾੜੀ ਮੰਤਰੀ ਤੋਮਰ ਨੂੰ ਹਟਾਉਣ ਦੀ ਮੰਗ ਕੀਤੀ। ਖੇਤੀ ਮੰਤਰੀ ਨਰਿੰਦਰ ਤੋਮਰ ਨੇ ਕਿਹਾ प्रधानमंत्री नरेंद्र मोदी की अगवाई हेठली भारत सरकार किसानों का बहुत सत्कार करती है, तो इस लई जदों भी किसान गलबात करना चाहते हैं तो सरकार गलबात करने लई तैयार होवेगी। पर असी वार वार किसान यूनियन नूं अपील की है कि वह तर्क नाल कानूनों के संबंधित धरावां दे इतराज़ उठाउण, तो असी उन्हां दी गल सुणांगे ते उन्हां दीआं चिंतावां दा हल कढ़न की कोशिश करांगे। उन्हां कहा कि सरकार ने 11 बार किसानां नाल गलबात की सी,
ਤੇ ਉਹਨਾਂ ਨੂੰ ਪੁੱਛਿਆ ਸੀ ਕਾਨੂੰਨਾਂ ਪ੍ਰਤੀ ਉਹਨਾਂ ਦਾ ਇਤਰਾਜ਼ ਕੀ ਹੈ, ਕਾਨੂੰਨਾਂ ਦਾ ਉਹ ਕਿਹੜਾ ਪ੍ਰਬੰਧ ਬੇਇਨਸਾਫੀ ਮੰਨਦੇ ਹਨ। ਮੰਤਰੀ ਨੇ ਕਿਹਾ ਪਰ ਨਾ ਤਾਂ ਕਿਸੇ ਰਾਜਨੀਤਿਕ ਪਾਰਟੀ ਦੇ ਸਦਨ ਵਿੱਚ ਇਸ ਮਾਮਲੇ ਤੇ ਕੋਈ ਪ੍ਰਤੀਕਿਰਿਆ ਦਿੱਤੀ ਤੇ ਨਾ ਹੀ ਕਿਸੇ ਕਿਸਾਨ ਯੂਨੀਅਨ ਦੇ ਨੇਤਾ ਨੇ ਕੁਝ ਦੱਸਿਆ, ਇਸ ਲਈ ਗੱਲਬਾਤ ਅੱਗੇ ਨਹੀਂ ਵਧੀ। ਅਗਲੀ ਖਬਰ ਦੋਸਤੋ, ਜੈਪਾਲ ਭੁੱਲਰ ਦੇ ਐਨਕਾਊਂਟਰ ਤੇ ਕਾਂਗਰਸੀ ਆਗੂ ਨੇ ਵੰਡੇ ਲੱਡੂ, ਗੈਂਗਸਟਰਾਂ ਨੂੰ ਦਿੱਤੀ ਸਖ਼ਤ ਚੇਤਾਵਨੀ। ਪੰਜਾਬ ਦੇ ਖਤਰਨਾਕ ਗੈਂਗਸਟਰ ਜੈਪਾਲ ਭੁੱਲਰ ਦੇ ਐਨਕਾਊਂਟਰ ਤੇ ਕਾਂਗਰਸੀ ਆਗੂ ਅਤੇ ਕੁੱਲ ਹਿੰਦ ਕਾਂਗਰਸ ਕਮੇਟੀ ਦੇ ਕੌਮੀ ਜੁਆਇੰਟ ਕੋਆਰਡੀਨੇਟਰ ਗੁਰਸਿਮਰਨ ਸਿੰਘ ਮੰਡ ਵੱਲੋਂ ਲੱਡੂ ਵੰਡੇ ਗਏ ਹਨ। ਕਾਂਗਰਸੀ ਆਗੂ ਨੇ ਲੁਧਿਆਣਾ ਦੇ ਆਰਤੀ ਚੌਂਕ ਵਿਖੇ ਆਮ ਨਾਗਰਿਕਾਂ ਨੂੰ ਲੱਡੂ ਵੰਡੇ। ਇਸ ਮੌਕੇ ਕਾਂਗਰਸੀ ਆਗੂ ਨੇ ਕਿਹਾ ਕਿ ਦੋਹਾਂ ਗੈਂਗਸਟਰਾਂ ਦੇ ਐਨਕਾਊਂਟਰ ਲਈ ਉਹ ਪੰਜਾਬ ਅਤੇ ਕਲਕੱਤਾ ਪੁਲਿਸ ਨੂੰ ਸਲਿਊਟ ਕਰਦੇ ਹਨ। ਉਹਨਾਂ ਕਿਹਾ ਕਿ ਗੈਂਗਸਟਰ ਜੈਪਾਲ ਭੁੱਲਰ ਅਤੇ ਜਸਪ੍ਰੀਤ ਜੱਸੀ ਦੇ ਐਨਕਾਊਂਟਰ ਨਾਲ ਜਗਰਾਉਂ 'ਚ ਕਤਲ ਕੀਤੇ ਦੋ ਥਾਣੇਦਾਰਾਂ ਦੇ ਪਰਿਵਾਰਾਂ ਨੂੰ ਸ਼ਾਂਤੀ ਮਿਲੇਗੀ। ਇਸ ਦੇ ਨਾਲ ਹੀ ਕਾਂਗਰਸੀ ਆਗੂ ਨੇ ਪੰਜਾਬ ਦੇ ਬਾਕੀ ਗੈਂਗਸਟਰਾਂ ਨੂੰ ਸਖ਼ਤ ਚੇਤਾਵਨੀ ਦਿੰਦਿਆਂ ਕਿਹਾ ਹੈ ਕਿ ਉਹ ਜਿੱਥੇ ਕਿਤੇ ਵੀ ਲੁਕੇ ਹੋਣ ਪੰਜਾਬ ਪੁਲਿਸ ਨੂੰ ਆਤਮ ਸਮਰਪਣ ਕਰ ਦੇਣ, ਨਹੀਂ ਤਾਂ ਉਹਨਾਂ ਦਾ ਹਾਲ ਵੀ ਜੈਪਾਲ ਭੁੱਲਰ ਅਤੇ ਜਸਪ੍ਰੀਤ ਜੱਸੀ ਵਰਗਾ ਹੋਵੇਗਾ। ਅਗਲੀ ਖਬਰ ਦੋਸਤੋ, ਅਧਿਆਪਕ ਵੱਲੋਂ ਪਰਿਵਾਰ ਸਮੇਤ ਸੁੱਟਿਆ ਨਹਿਰ ਵਿੱਚ ਮੋਟਰਸਾਈਕਲ, ਪਿਓ ਪੁੱਤਰ ਉੱਡੇ। ਫਿਰੋਜ਼ਪੁਰ ਜ਼ੀਰਾ ਮੁੱਖ ਮਾਰਗ 'ਤੇ ਜੋੜੀਆਂ ਨਹਿਰਾਂ 'ਤੇ ਅਧਿਆਪਕ ਬੇਅੰਤ ਸਿੰਘ, ਪੁੱਤਰ ਵਿਸਾਖਾ ਸਿੰਘ ਨੇ ਆਪਣੀ ਪਤਨੀ ਵੀਰਜੀਤ ਕੌਰ, ਪੁੱਤਰ ਗੁਰਬਖਸ਼ ਸਿੰਘ, ਪੁੱਤਰੀ ਰਹਿਮਤ ਕੌਰ ਸਮੇਤ ਮੋਟਰਸਾਈਕਲ ਰਾਜਸਥਾਨ ਫੀਡਰ ਨਹਿਰ ਵਿੱਚ ਸੁੱਟ ਦਿੱਤਾ। ਮੌਕੇ 'ਤੇ ਗੋਤੇਖੋਰਾਂ ਦੀ ਮਦਦ ਨਾਲ ਉਹਨਾਂ ਦੀ ਪਤਨੀ ਵੀਰਜੀਤ ਕੌਰ ਅਤੇ ਬੇਟੀ ਰਹਿਮਤ ਕੌਰ ਨੂੰ ਨਹਿਰ ਵਿੱਚੋਂ ਸੁਰੱਖਿਅਤ ਬਾਹਰ ਕੱਢ ਲਿਆ ਗਿਆ, ਪਰ ਬੇਅੰਤ ਸਿੰਘ ਅਤੇ ਉਸਦਾ ਬੇਟਾ ਗੁਰਬਖਸ਼ ਸਿੰਘ ਪਾਣੀ ਦੇ ਤੇਜ਼ ਵਹਾਅ ਵਿੱਚ ਰੁੜ ਗਏ। ਗੋਤੇਖੋਰਾਂ ਦੀ ਮਦਦ ਨਾਲ ਉਹਨਾਂ ਦੀ ਭਾਲ ਜਾਰੀ ਹੈ। ਮੌਕੇ 'ਤੇ ਮਿਲੀ ਜਾਣਕਾਰੀ ਅਨੁਸਾਰ ਮਾਮਲਾ ਖੁਦਕੁਸ਼ੀ ਦਾ ਲੱਗਦਾ ਹੈ। ਅਗਲੀ ਖਬਰ ਦੋਸਤੋ, ਛੁੱਟੀਆਂ ਖਤਮ ਹੁੰਦੇ ਹੀ ਸ਼ੁਰੂ ਹੋਣਗੇ 6ਵੀਂ ਤੋਂ 10ਵੀਂ ਕਲਾਸ ਦੇ ਐਗਜ਼ਾਮ ਡੇਟਸ਼ੀਟ ਜਾਰੀ। ਸਿੱਖਿਆ ਮਹਿਕਮੇ ਵੱਲੋਂ ਵਿਦਿਆਰਥੀਆਂ ਨੂੰ ਛੁੱਟੀਆਂ ਦੌਰਾਨ ਪੜ੍ਹਾਈ ਪ੍ਰਤੀ ਸੰਜੀਦਾ ਰੱਖਣ ਲਈ 6ਵੀਂ ਤੋਂ 10ਵੀਂ ਕਲਾਸ ਦੀਆਂ ਜੁਲਾਈ ਪ੍ਰੀਖਿਆਵਾਂ ਦੀ ਐਡਵਾਂਸ ਡੇਟਸ਼ੀਟ ਜਾਰੀ ਕਰ ਦਿੱਤੀ ਗਈ। ਇਸ ਸੰਬੰਧੀ ਸਿੱਖਿਆ ਮਹਿਕਮੇ ਵੱਲੋਂ ਵਿਸ਼ੇਸ਼ ਦਿਸ਼ਾ ਨਿਰਦੇਸ਼ ਵੀ ਜਾਰੀ ਕੀਤੇ ਹਨ। ਇਸ ਮੁਤਾਬਕ 6ਵੀਂ ਤੋਂ 10ਵੀਂ ਕਲਾਸ ਦੀ ਪ੍ਰੀਖਿਆ ਦਾ ਸਿਲੇਬਸ ਬਾਏ ਮੰਥਲੀ ਡਿਸਟ੍ਰੀਬਿਊਸ਼ਨ ਮੁਤਾਬਕ ਅਪ੍ਰੈਲ ਮਈ 2021 ਦਾ ਹੋਵੇਗਾ। 6ਵੀਂ ਤੋਂ 10ਵੀਂ ਕਲਾਸ ਦਾ ਪੇਪਰ ਆਨਲਾਈਨ ਹੋਵੇਗਾ। ਇਹਨਾਂ ਸਵਾਲਾਂ ਦੇ ਕੁੱਲ ਅੰਕ ਸਾਲਾਨਾ ਪੇਪਰ ਦੇ ਕੁੱਲ ਅੰਕਾਂ ਦਾ 50% ਹੋਵੇਗਾ। ਪੇਪਰ ਵਾਲੇ ਦਿਨ ਅਸਾਈਨਮੈਂਟ ਨਹੀਂ ਭੇਜੀ ਜਾਵੇਗੀ ਤਾਂ ਕਿ ਵਿਦਿਆਰਥੀ ਪੇਪਰ ਦੀ ਤਿਆਰੀ ਕਰ ਸਕਣ। ਕੋਈ ਵੀ ਬਾਏ ਮੰਥਲੀ ਐਗਜ਼ਾਮ ਵੱਖਰਾ ਨਹੀਂ ਲਿਆ ਜਾਵੇਗਾ। ਇਸ ਪ੍ਰੀਖਿਆ ਦੇ ਆਧਾਰ 'ਤੇ ਹੀ CCE ਲਈ ਰਿਕਾਰਡ ਕੀਤਾ ਜਾਵੇਗਾ। ਫਿਜ਼ੀਕਲ ਐਜੂਕੇਸ਼ਨ ਐਂਡ ਡਰਾਇੰਗ ਦਾ ਪ੍ਰਸ਼ਨ ਪੱਤਰ ਸਕੂਲ ਮੁਖੀਆਂ ਵੱਲੋਂ ਤਿਆਰ ਕੀਤਾ ਜਾਵੇਗਾ। ਦੱਸ ਦਈਏ ਕਿ ਹਾਲ ਦੀ ਘੜੀ 'ਚ ਸਰਕਾਰੀ ਸਕੂਲਾਂ 'ਚ ਜੂਨ ਦੇ ਤੀਜੇ ਹਫ਼ਤੇ ਤੱਕ ਛੁੱਟੀਆਂ ਚੱਲ ਰਹੀਆਂ ਹਨ। ਇਸ ਤੋਂ ਬਾਅਦ ਸਕੂਲ ਖੁੱਲ੍ਹਣ ਤੋਂ ਕੁਝ ਦਿਨ ਬਾਅਦ ਹੀ ਬੱਚਿਆਂ ਦੇ ਐਗਜ਼ਾਮ ਸ਼ੁਰੂ ਹੋਣਗੇ। ਅਗਲੀ ਖਬਰ ਦੋਸਤੋ, ਪੰਜਾਬ 'ਚ ਕਾਲੀ ਫੰਗਸ ਨਾਲ 50 ਤੋਂ ਵੱਧ ਮੌਤਾਂ, ਕਿਹੜੀ ਉਮਰ ਦੇ ਮਰੀਜ਼ ਵੱਧ ਅਤੇ ਕਿਵੇਂ ਹੋ ਰਿਹਾ ਇਲਾਜ। ਜਦੋਂ ਦੇਸ਼ ਵਿੱਚ ਕੋਵਿਡ-19 ਦੇ ਘਟਣ ਦੇ ਰੁਝਾਨ ਦੇਖੇ ਜਾ ਰਹੇ ਹਨ, ਉਸ ਵੇਲੇ ਬਲੈਕ ਫੰਗਸ ਦਾ ਖਤਰਾ ਜ਼ਿਆਦਾਤਰ ਠੀਕ ਹੋ ਚੁੱਕੇ ਮਰੀਜ਼ਾਂ 'ਤੇ ਭਾਰੀ ਪੈ ਰਿਹਾ ਹੈ। ਬਲੈਕ ਫੰਗਸ ਨਾਲ ਪੰਜਾਬ ਵਿੱਚ ਮੌਤਾਂ ਦਾ ਸਿਲਸਿਲਾ ਜਾਰੀ ਹੈ ਅਤੇ ਹੁਣ ਤੱਕ ਇਹ ਅੰਕੜਾ 52 ਪਹੁੰਚ ਗਿਆ, ਜਦਕਿ ਹੁਣ ਤੱਕ ਸਿਰਫ 38 ਲੋਕਾਂ ਦਾ ਹੀ ਇਲਾਜ ਹੋ ਸਕਿਆ। ਇੱਕ ਰਿਸਰਚ ਵਿੱਚ ਇਹ ਵੀ ਸਾਹਮਣੇ ਆਇਆ ਹੈ ਕਿ ਬਲੈਕ ਫੰਗਸ ਦੀ ਮੌਤ ਦਰ ਕੋਵਿਡ ਦੇ ਵਾਇਰਸ ਨਾਲੋਂ ਬਹੁਤ ਜ਼ਿਆਦਾ ਹੈ। ਜ਼ਿਆਦਾਤਰ ਮਰੀਜ਼ ਪੰਜਾਬ ਵਿੱਚ 45 ਸਾਲ ਦੀ ਉਮਰ ਤੋਂ ਉੱਪਰ ਹਨ। ਸੂਬੇ ਦੇ ਸਿਹਤ ਵਿਭਾਗ ਕੋਲ ਉਪਲਬਧ ਅੰਕੜੇ ਦੱਸਦੇ ਹਨ ਕਿ ਨਾਬਾਲਗਾਂ ਵਿੱਚ ਇੱਕ ਮਾਮਲੇ ਦੀ ਪੁਸ਼ਟੀ ਹੋਈ ਹੈ। ਮੰਗਲਵਾਰ 8 ਜੂਨ ਤੱਕ ਪੰਜਾਬ ਵਿੱਚ ਕੁੱਲ 391 ਲੋਕਾਂ ਵਿੱਚ ਬਲੈਕ ਫੰਗਸ ਇਨਫੈਕਸ਼ਨ ਦੇਖਿਆ ਗਿਆ ਹੈ। ਇਹਨਾਂ ਵਿੱਚੋਂ 342 ਮਾਮਲੇ ਪੰਜਾਬ ਵਾਸੀਆਂ ਦੇ ਹਨ ਅਤੇ 49 ਹੋਰਨਾਂ ਸੂਬਿਆਂ ਤੋਂ ਇਲਾਜ ਕਰਵਾਉਣ ਆਏ ਮਰੀਜ਼ਾਂ ਦੇ ਹਨ। ਸੂਬੇ ਭਰ ਦੇ ਹਸਪਤਾਲਾਂ ਵਿੱਚ 276 ਲੋਕ ਜੇਰੇ ਇਲਾਜ ਹਨ, ਜਦਕਿ ਅੱਜ ਤੱਕ 38 ਵਿਅਕਤੀਆਂ ਦਾ ਇਲਾਜ ਹੋ ਗਿਆ। ਬਲੈਕ ਫੰਗਸ ਅੱਖਾਂ, ਫੇਫੜੇ, ਜਬੜੇ ਅਤੇ ਦੰਦਾਂ ਅਤੇ ਕਈ ਵਾਰ ਮਰੀਜ਼ ਦੇ ਦਿਮਾਗ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕਰ ਸਕਦੀ ਹੈ। ਸਿਹਤ ਮਾਹਰ ਮੰਨਦੇ ਹਨ ਕਿ ਕੋਵਿਡ ਮਰੀਜ਼ ਜਿਹੜੇ ਡਾਕਟਰ ਦੀਆਂ ਪੋਸਟ ਰਿਕਵਰੀ ਨਿਰਦੇਸ਼ਾਂ ਦੀ ਪਾਲਣਾ ਨਹੀਂ ਕਰ ਰਹੇ ਹਨ, ਖਾਸ ਕਰਕੇ ਬਲੱਡ ਸ਼ੂਗਰ ਦੇ ਪੱਧਰਾਂ ਅਤੇ ਦਵਾਈਆਂ ਦੇ ਸੇਵਨ ਨਾਲ ਜੁੜੇ, ਉਹਨਾਂ ਨੂੰ ਫੰਗਸ ਹੋਣ ਦੀ ਜ਼ਿਆਦਾ ਸੰਭਾਵਨਾ ਹੈ। ਇਸ ਦੌਰਾਨ ਚੰਡੀਗੜ੍ਹ ਵਿਖੇ ਪੋਸਟ ਗ੍ਰੈਜੂਏਸ਼ਨ ਇੰਸਟੀਟਿਊਟ ਆਫ ਮੈਡੀਕਲ ਐਜੂਕੇਸ਼ਨ ਐਂਡ ਰਿਸਰਚ ਵੱਲੋਂ ਕਰਵਾਏ ਗਏ ਅਧਿਐਨ ਤੋਂ ਪਤਾ ਲੱਗਦਾ ਹੈ ਕਿ ਬੇਕਾਬੂ ਸ਼ੂਗਰ ਅਤੇ ਗਲਤ ਸਟਰੋਇਡ ਦੀ ਵਰਤੋਂ ਇਸ ਲਾਗ ਦੇ ਉੱਭਰਨ ਦਾ ਮੁੱਖ ਕਾਰਨ ਹੈ। ਅਗਲੀ ਖਬਰ ਦੋਸਤੋ, ਜਲਦ ਮਿਲੇਗੀ ਗਰਮੀ ਤੋਂ ਰਾਹਤ, ਪੰਜਾਬ ਵਿੱਚ ਆਉਣ ਵਾਲੇ ਦਿਨਾਂ 'ਚ ਹੋ ਸਕਦੀ ਹੈ ਬਾਰਿਸ਼। ਬੀਤੇ ਕੁਝ ਦਿਨਾਂ ਤੋਂ ਪੰਜਾਬ ਵਿੱਚ ਲੋਕਾਂ ਨੂੰ ਭਾਰੀ ਗਰਮੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜੂਨ ਮਹੀਨੇ ਦੀ
इस भयानक गर्मी ने लोगों घर अंदर रहने लिए मजबूर कर दिता है। मौसम विभाग अनुसार आने वाले दिनों में लोगों गर्मी तो राहत मिल सकती है। इस संबंधी जानकारी देते हुए पंजाब खेतीबाड़ी यूनिवर्सिटी तो मौसम विज्ञानी प्रभजोत कौर संधु ने दसिया कि उत्तरी भारत में इंस्टेंट हीट लहर चल रही है, जिस नाल पंजाब के कुछ हिस्सों में पिछले कुछ दिनों तो तापमान 42 डिग्री तो ज़्यादा रहा है। अजिहे तपे हुए माहौल च वैसटन डिस्टरबेंस सूबे च धूड़ तूफान नाल चंगीयां बरसातां नूं सद्दा देण लई तैयार है। जून 12-13-14 नूं लगभग समूचे सूबे च हनेरी तूफान रफ्तार 80 तों 100 किलोमीटर प्रति घंटे की रफ्तार नाल दरमियाने मीह की उम्मीद है। ਇਹ ਸਨ ਜੀ ਹੁਣ ਤੱਕ ਦੀਆਂ ਤਾਜ਼ਾ ਤਰੀਨ ਅਤੇ ਮੁੱਖ ਖਬਰਾਂ। ਹੋਰ ਖਬਰਾਂ ਜਾਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਆਪਣੇ ਦੋਸਤਾਂ ਅਤੇ ਪਰਿਵਾਰ ਨਾਲ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਦੋਸਤੋ।